मीडिया परसन इतने पहुँचे हुए हैं। बहुत शुक्रिया तुसी टाइम कढ के आए मेरे नाल। साडे जिला प्रधान मोहाली दे मलविंदर सिंह कंग जी, साडे स्टेट बुलारा नील गर्ग जी। सो अज इस मुद्दे उत्ते असी एकत्र होए हाँ। मुद्दा बहुत वड्डा मुद्दा है। जिहड़े कांग्रेस दे 110 दिन मुख्यमंत्री रहे सरदार चरणजीत सिंह चन्नी, असी सारे जानते हैं जदों इन्हां ने कमांड संभाली तां इन्हां ने अपनी कैबिनेट दे विच राणा गुरजीत नूं हिस्सा दिता, मौका दिता कैबिनेट दे विच, जिन्हां नूं कि इन्हां दी पुरानी सरकार ने कैप्टन साहब ने बाहर कर दिता सी रेत माफिया करके। ते आउण सार चरणजीत सिंह चन्नी ने रेत माफिया उत्ते एक्शन लिया कि असी रेत माफिया खत्म करांगे। उस तों बाद ही साडे सह प्रभारी राघव चड्डा ने चमकौर साहब दे विच इन्हां दे अपने चरणजीत सिंह चन्नी दे हलके दे विच रेड मारी ते उत्थे माइनिंग माफिया चलदा दिखाया। पंजाब दे मुख्यमंत्री चरणजीत सिंह चन्नी ने उस टाइम ये बयान दिता कि ये जिहड़ा राघव चड्डा जी आए ने वह जिहड़ी माइनिंग आ वह इलीगल नहीं हैगी, वह लीगल हो रही है। इन्हां ने उत्ते पर्दा पाउण दी कोशिश की। हुण पिछले दिनी ईडी ने इन्हां दे साली दे घर विच छापा मारिया। उन्हां दे बेटे कोलों भुपिंदर सिंह हनी दे कोलों 10 करोड़ रुपया बरामद किया। एंड मैं पंजाबियों नूं इह गल दस देना चाहुंदी हाँ कि उस हनी नां दे मुंडे नूं जिहड़े कि चरणजीत सिंह चन्नी दे रिश्तेदार ने उन्हां नूं सिक्योरिटी दित्ती होई है। हुण इत्थों इह क्लीयर होया वी जिहड़ियां रेते दीआं खड्डां दे विच इन्हां दे अपने रिश्तेदारां दे हत्थ सी। जदों पंजाब दा हर सूझवान बंदा इह जाणदा है वी जिहड़ा हत्थ हुंदा है वह रिश्तेदारां दा नहीं हुंदा। जदों कोई करप्ट लीडर ने सियासत करनी हुंदी आ तां उह जिहड़ी बेनामी प्रॉपर्टी आ जां इलीगल पैसा उहने फड़ना हुंदा उह आपदे रिश्तेदारां दे थ्रू फड़दा है। चरणजीत सिंह चन्नी हुण तक गरीब इस चीज़ां नूं गल करके सहारा लैके अगे वधदे रहे आ। जे इन्हां ते कोई इल्जाम लग जावे इह कहणगे मैं गरीब हाँ मैं दलित हाँ मेरे ते तुसीं इह झूठे इल्जाम ला रहे हो। मैं सरदार चरणजीत सिंह चन्नी नूं इह गल कहना चाहुंदी हाँ कि जदों कोई इल्जाम करदा, जदों कोई गलत काम करदा, जदों कोई चोरी करदा उहदे नाल किसी जाति विशेष का लैणा देना नहीं हुंदा। चोर इस टाइम पंजाब दे मुख्यमंत्री चरणजीत सिंह चन्नी ने दलित समाज चोर नहीं हैगा। तुहाडे कोलों 10 करोड़ रुपया बरामद होया, तुहाडे रिश्तेदार भुपिंदर सिंह हनी दे कोलों सारा पंजाब इस टाइम यह पुछ रहा भी वह पैसा कित्थों आया। ये तो 10 करोड़ वह पैसा जिस तरीके अपने घर 10,000 रुपया नहीं पिया हुंदा भी अपने किते टाइम कैश कम आ जाता, उस तरीके इन्हां ने आपदे घर 10 करोड़ रखिया। हाले तो बाकी रिश्तेदारां दी जे डिटेल कढ़ा ली 12 लाख की रोलैक्स घड़ी सी उस मुंडे कोल, 12 लाख की 12 लाख की घड़ी। एक आम परिवार जिहड़े कह रहे असीं गरीब परिवार 12 लाख की घड़ी फड़ी गई। फिर इन्हां ने पहलां कहा कि मैं ये जिहड़ा ईडी ने रेड मारी है ये पोलीटिकल आ गेम आ, ते मगरों बयान आया ਇਹ ਮੈਥੋਂ ਆਪਣੇ ਰਿਸ਼ਤੇਦਾਰਾਂ ਉੱਤੇ ਧਿਆਨ ਨਹੀਂ ਰੱਖਿਆ ਗਿਆ ਤਾਂ ਕਰਕੇ ਉਹਨਾਂ ਨੇ 10 ਕਰੋੜ ਦੀ ਕਰਪਸ਼ਨ ਕੀਤੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਜਦੋਂ ਤੁਸੀਂ ਆਪਣੇ ਘਰ 'ਚ ਹੀ ਨਹੀਂ ਧਿਆਨ ਰੱਖ ਸਕਦੇ, ਤੁਹਾਡਾ ਲੋਕਾਂ ਦੇ ਰੇਤ ਮਾਫੀਆ 'ਚ ਹੱਥ ਆ, ਤੁਹਾਡੇ ਆਪਣੇ ਹਲਕੇ 'ਚ ਤੁਸੀਂ ਰੇਤ ਮਾਫੀਆ ਚਲਾ ਰਹੇ ਹੋ, ਤਾਂ ਤੁਸੀਂ ਪੂਰੇ ਪੰਜਾਬ ਦੇ ਚੋਰਾਂ ਨੂੰ ਕਿਵੇਂ ਫੜ ਲਓਗੇ ਤੁਹਾਡੇ ਆਪਣੇ ਘਰ ਵਿੱਚ। ਐਂਡ ਸਾਰਿਆਂ ਨੂੰ ਪਤਾ ਵੀ ਜਦੋਂ ਕੋਈ ਲੀਡਰ ਕਰਪਸ਼ਨ ਕਰਦਾ ਉਦੋਂ ਆਪਦੇ ਹੱਥੀਂ ਨਹੀਂ ਕਰਦਾ, ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਨਜ਼ਦੀਕੀ ਬੰਦਿਆਂ ਤੋਂ, ਆਪਣੇ ਦੋਸਤਾਂ ਮਿੱਤਰਾਂ ਤੋਂ ਕਰਵਾਉਂਦਾ ਹੈ। ਪੰਜਾਬ ਦਾ ਮੁੱਖ ਮੰਤਰੀ ਇਹ ਜਵਾਬ ਦੇਵੇ, ਪੰਜਾਬ ਦੇ ਲੋਕਾਂ ਦਾ ਸਵਾਲ ਹੈ ਵੀ 10 ਕਰੋੜ ਰੁਪਈਆ ਤੁਸੀਂ ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਹੁਣ ਸਾਡੀ ਸਰਕਾਰ ਰਹਿਣੀ ਆ ਕੁਛ ਟਾਈਮ ਦੀ। ਪੰਜਾਬ ਦੇ ਲੋਕ ਇਹ ਦੋ ਪਾਰਟੀਆਂ ਤੋਂ ਅੱਕ ਚੁੱਕੇ ਨੇ, ਆਮ ਆਦਮੀ ਪਾਰਟੀ ਆ ਰਹੀ ਆ, ਇਸ ਕਰਕੇ ਹੁਣ ਜਿੰਨਾ ਅਸੀਂ ਪੈਸਾ ਖਾ ਸਕਦੇ ਹਾਂ ਲੁੱਟ ਸਕਦੇ ਹਾਂ ਉਹ ਲੁੱਟੀਏ।
10 करोड़ रुपया कोई छोटी रकम नहीं। अज तक पंजाब के इतिहास च ईडी ने जदों रेड मारी आ इन्ना मोटा पैसा किसी तो बरामद नहीं होया। हले तो वह रकम आ जिहड़ी कैश च घरे पई सी ये पंजाब दे लोकां दा पैसा लुट के खादा होया। ਇਹ ਜਿਹੜੇ ਤੁਸੀਂ ਇਕੱਲੇ ਐਲਾਨ ਕਰ ਕਰਕੇ ਬੋਰਡ ਲਾਏ ਸੀ ਉਹਦੇ ਪਿੱਛੇ ਤੁਹਾਨੂੰ ਪਤਾ ਲੱਗ ਗਿਆ ਵੀ ਦੁਬਾਰੇ ਤਾਂ ਕਾਂਗਰਸ ਸਰਕਾਰ ਆਉਣੀ ਨਹੀਂ। ਐਲਾਨਾਂ ਦੇ ਵਿੱਚ ਸੱਚਾਈ ਕੁਛ ਨਹੀਂ ਸੀ, ਪਰ ਤੁਸੀਂ ਆਪਣਾ ਕਾਰੋਬਾਰ ਆਪਣਾ ਵਾਧਾ ਵਿਕਾਸ ਪੂਰਾ ਕੀਤਾ ਆਪਣੇ ਰਿਸ਼ਤੇਦਾਰਾਂ ਦੇ ਥਰੂ। ਸਾਰਾ ਪੰਜਾਬ ਪੁੱਛ ਰਿਹਾ ਵੀ ਉਹਨਾਂ ਦੇ ਹੱਕ ਮਾਰ ਮਾਰ ਜਿਹੜਾ ਤੁਸੀਂ 1 ਕਰੋੜ ਰੁਪਇਆ ਇਕੱਠਾ ਕੀਤਾ ਇਹਦਾ ਜਵਾਬ ਚਾਹੀਦਾ ਹੈ ਜੀ। ਅੱਛਾ, ਇਹ ਤਾਂ ਜਿਵੇਂ 111 ਦਿਨ ਦੀ ਗੱਲ ਸੀ ਵੀ ਚੰਨੀ ਨੇ ਆਖਿਆ ਕਿ ਮੈਨੂੰ ਜਿਹੜਾ ਈਡੀ ਵੱਲੋਂ ਧਮਕਾ ਕੇ ਜਾਂ ਉਹ ਰੈਲੀ ਨੂੰ ਗੱਲ ਕਰ ਰਹੇ ਨੇ ਉਹਦੇ ਕਾਰਨ ਕੀਤਾ ਗਿਆ, ਲੇਕਿਨ ਇਸ ਤੋਂ ਪਹਿਲਾਂ ਜਿਹੜੀ ਕਾਂਗਰਸ ਸਰਕਾਰ ਸੀ ਉਹਨੇ ਤਾਂ ਬਹੁਤ ਕੀਤਾ ਹੋਊਗਾ ਜੀ ਇਸ ਹਿਸਾਬ ਨਾਲ। ਬਿਲਕੁਲ ਕੀਤਾ ਹੋਊਗਾ, ਇਹ ਤੇ ਉਹ ਚੀਜ਼ ਆ ਵੀ ਈਡੀ ਨੇ ਰੇਡ ਮਾਰੀ ਤੇ 10 ਕਰੋੜ ਰੁਪਇਆ ਫੜਿਆ ਗਿਆ। ਪਰ ਜੇ ਕਿਤੇ ਇਹਨਾਂ ਦਾ ਇਕੱਲਾ ਇਕੱਲਾ ਰਿਸ਼ਤੇਦਾਰ, ਇਕੱਲਾ ਇਕੱਲਾ ਲੀਡਰ, ਇਕੱਲਾ ਇਕੱਲਾ MLA ਸਾਰਿਆਂ ਤੇ ਰੇਡ ਮਾਰ ਕੇ ਇਹਨਾਂ ਦਾ ਬੇਨਾਮੀਆਂ ਪ੍ਰਾਪਰਟੀਆਂ ਕੈਸ਼ ਇਕੱਠੇ ਕੀਤੇ ਹੋਏ ਇਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਚੈੱਕ ਨਜ਼ਦੀਕੀ, ਐਂਡ ਜਿਹੜਾ ਇਹ ਹਨੀ ਸੀ ਭੁਪਿੰਦਰ ਸਿੰਘ ਹਨੀ ਸੀ ਇਹ ਚਰਨਜੀਤ ਸਿੰਘ ਚੰਨੀ ਦਾ ਬਹੁਤ ਕਰੀਬੀ ਬੰਦਾ ਸੀ, ਕਰੀਬੀ ਬੰਦਾ ਸੀ। ਸਿਕਿਉਰਿਟੀ ਕਿਉਂ ਦਿੱਤੀ ਹੋਈ ਸੀ? ਨਾ ਕੋਈ ਸਰਕਾਰੀ ਅਹੁਦਾ, ਨਾ ਕੁਛ ਹੋਰ, ਸਿਰਫ ਇੱਕ ਚੀਜ਼ ਸੀ ਉਹ ਕਿ ਉਹ ਚਰਨਜੀਤ ਸਿੰਘ ਚੰਨੀ ਦਾ ਰਿਸ਼ਤੇਦਾਰ ਸੀ। ਸਿਕਿਉਰਿਟੀ ਕਿਸ ਕਰਕੇ ਦਿੱਤੀ ਸੀ? ਤਾਂ ਕਿ ਇਲੀਗਲ ਮਾਈਨਿੰਗ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਇੱਕ ਪਾਸੇ ਕਹਿੰਦੇ ਅਸੀਂ ਰੇਤ ਮਾਫੀਆ ਬੰਦ ਕਰਤਾ, ਪਰ ਰੇਤ ਮਾਫੀਆ ਜਿਹੜਾ ਚਮਕੌਰ ਸਾਹਿਬ ਦੇ ਵਿੱਚ ਜਦੋਂ ਰਾਘਵ ਚੱਡੇ ਨੇ ਰੇਡ ਮਾਰੀ ਸੀ ਉਦੋਂ ਇਹਨਾਂ ਦਾ ਮੰਤਵ ਉਹਨੂੰ ਇਹ ਨਹੀਂ ਕਿਹਾ ਵੀ ਹਾਂ ਕਿਸੇ ਨੇ ਵੀ ਮਾਰੀ ਰੇਡ ਵੱਜੀ ਆ ਵੀ ਇਹ ਜਿਹੜੇ ਦੋਸ਼ੀ ਨੇ ਫੜਿਆ ਜਾਵੇ। ਉਦੋਂ ਚਰਨਜੀਤ ਸਿੰਘ ਚੰਨੀ ਨੇ ਡਿਫੈਂਡ ਕੀਤਾ ਵੀ ਇਹ ਜਾਣ ਕੇ ਆਏ ਨੇ, ਕਿਉਂਕਿ ਰੇਤ ਮਾਫੀ ਆਪਣੇ ਘਰੋਂ ਚੱਲ ਰਿਹਾ ਸੀ, ਵਿੱਚ ਆਪਣੇ ਰਿਸ਼ਤੇਦਾਰ ਆ, ਸਿੱਧਾ ਕਨੈਕਸ਼ਨ ਆਪਣਾ। ਝੂਠ ਸੱਚ ਕੀ ਆ ਉਹ ਸਮਾਂ ਦੱਸੂਗਾ। ਹੁਣ ਵੀ ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਜਿਸ ਤਰੀਕੇ ਨਾਲ ਮੇਰੇ ਤੇ ਇਲਜ਼ਾਮ ਲਗਾ ਰਹੇ ਨੇ, ਮੈਂ ਉਹਨਾਂ ਤੇ ਮਾਣਹਾਨੀ ਦਾ ਦਾਅਵਾ ਕਰ ਕੇਸ ਭਾਸ਼ਾ ਦੀ ਮਰਿਆਦਾ ਦਾ ਧਿਆਨ ਰੱਖ। ਦੇਖੋ ਇਹਨਾਂ ਨੇ ਕਿਹਾ ਵੀ ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਵੀ ਮੈਂ ਅਰਵਿੰਦ ਕੇਜਰੀਵਾਲ ਤੇ ਕੇਸ ਕਰੂੰਗਾ, ਕਿਉਂਕਿ ਉਹਨਾਂ ਨੇ ਮੈਨੂੰ ਇਹ ਕਿਉਂ ਕਿਹਾ ਵੀ ਤੁਹਾਡੇ ਘਰੋਂ 10 ਕਰੋੜ ਰੁਪਇਆ ਫੜਿਆ ਗਿਆ। ਮੈਂ ਕਹਿੰਦੀ ਹਾਂ ਵੀ ਚਰਨਜੀਤ ਸਿੰਘ ਚੰਨੀ ਚੋਰ ਨੇ, ਪਹਿਲਾਂ ਕੇਸ ਮੇਰੇ ਤੇ ਕਰਿਓ, ਬਾਅਦ 'ਚ ਅਰਵਿੰਦ ਕੇਜਰੀਵਾਲ ਤੇ ਕਰਿਓ। ਅੱਛਾ, ਕੱਲ੍ਹ ਇੱਕ ਡਾਕਟਰ ਗਾਂਧੀ ਵੱਲੋਂ ਇੱਕ ਟਵੀਟ ਆਇਆ ਸੀਗਾ ਜੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਤੁਸੀਂ ਫੋਨ ਨੰਬਰ ਜਾਰੀ ਕੀਤਾ ਸੀਗਾ ਲੈਣ ਦੇ ਲਈ ਉਹ ਰਾਘਵ ਚੱਡਾ ਦੇ ਨਾਂ ਤੇ ਜਿਹੜਾ ਹੈਗਾ ਤੇ ਉਹਦੇ ਤੇ ਕੁਛ 1000 ਕਰਨ ਆਈਆਂ ਸੀ ਜਿਹੜਾ ਕਿ ਕਈ ਲੱਖ ਬਣਾ ਕੇ ਦੱਸਿਆ। ਦੇਖੋ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਰਹੀ ਹੈ, ਪੰਜਾਬ ਦੇ ਲੋਕ ਥੱਕੇ ਹੋਏ ਨੇ ਕਰਪਸ਼ਨ ਤੋਂ, ਬੇਰੁਜ਼ਗਾਰੀ ਤੋਂ, ਲੁੱਟ ਖੋਹ ਤੋਂ। ਪੰਜਾਬ ਦੇ ਲੋਕਾਂ ਦਾ ਟੈਕਸ ਦਾ ਪੈਸਾ ਜਿਹੜਾ 70-75 ਸਾਲ ਤੋਂ ਲਗਾਤਾਰ ਖਾਧਾ ਗਿਆ। ਸੋ ਹੁਣ ਜਿਹੜੀਆਂ ਵਿਰੋਧੀ ਤਾਕਤਾਂ ਨੇ ਜਿਹੜੀਆਂ ਕਦੇ ਨਹੀਂ ਚਾਹੁੰਦੀਆਂ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ, ਹੁਣ ਤੁਸੀਂ ਦੇਖੋਗੇ ਉਹਨਾਂ ਦੇ ਇੰਨੇ ਗਰਮ ਭੜਕਾਊ ਬਿਆਨ ਆਉਣਗੇ ਜਿਹੜੇ ਬਿਲਕੁਲ ਬੇਬੁਨਿਆਦ ਨੇ। ਪਰ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਇਸ ਵਾਰੀ ਜ਼ਰੂਰ ਦੇਣਗੇ ਆਪਣੇ ਬੱਚਿਆਂ ਲਈ, ਪੰਜਾਬ ਦੇ ਚੰਗੇ ਭਵਿੱਖ ਦੇ ਲਈ। ਅਸੀਂ ਥੱਕੇ ਪਏ ਹਾਂ, ਬਹੁਤ ਟਾਈਮ ਹੋ ਗਿਆ ਇਸੇ ਗੱਲ ਕਰਕੇ। ਪੋਸਟ ਡਿਲੀਟ ਵੀ ਕਰਤੀ ਉਹ ਪੋਸਟ ਡਿਲੀਟ ਕਰਤੀ ਉਹ ਡਾਕਟਰ ਗਾਂਧੀ ਦੀ ਜੋ ਪੋਸਟ ਆਈ ਸੀ ਤਾਂ ਉਹਨੂੰ ਡਿਲੀਟ ਕਰਨ ਦੀ ਜ਼ਰੂਰਤ ਨਹੀਂ ਸੀ, ਉਹ ਪੋਸਟ ਉਹਨਾਂ ਨੇ ਡਿਲੀਟ ਵੀ ਕਰਤੀ ਉਹ। ਸਭੀ ਵੀ ਆਏ ਇੱਕ ਚੈਨਲ ਆ ਉਹਦੇ ਵਿੱਚ ਤੁਹਾਡੇ ਹਲਕੇ ਦੀ ਖਾਸ ਗੱਲ ਕੀਤੀ ਗਈ ਆ ਕਿ ਸ਼੍ਰੋਮਣੀ ਅਕਾਲੀ ਦਲ ਬਾਦਲੋਂ ਸੀ ਜਿੱਤਿਆ ਤੇ ਤੁਸੀਂ ਉਹਦੇ ਤੇ ਰਾਜ। ਦੇਖੋ ਜਿਹੜਾ ਅੱਜ ਮੁੱਦਾ ਹੈ ਇਹ ਮੁੱਦਾ ਇਹ ਨਹੀਂ ਆ, ਇਹ ਤੇ ਸਮਾਂ ਦੱਸਦਾ ਕੌਣ ਬਲਵਾਨ ਹੈ, ਇਹ ਲੋਕ ਦੱਸਦੇ ਨੇ। ਇਹ ਜਦੋਂ ਲੋਕਾਂ ਨੇ ਝਾੜੂ ਦਾ ਬਟਨ ਖਰੜ ਵਾਲਿਆਂ ਨੇ ਦੱਬਿਆ ਇਹ ਉਦੋਂ ਦੱਸਣਗੇ, ਕਿਉਂਕਿ ਖਰੜ ਦੇ ਵਿੱਚ ਸਿਰਫ ਇੱਕ ਬੱਸ ਸਟੈਂਡ ਹੈ ਨਹੀਂ, ਇੱਕ ਬੱਸ ਸਟੈਂਡ ਹੈ ਨਹੀਂ 75 ਸਾਲਾਂ ਦੇ ਵਿੱਚ। ਸਰਕਾਰ ਅੱਜ ਤੱਕ ਆਮ ਆਦਮੀ ਪਾਰਟੀ ਦੀ ਨਹੀਂ ਬਣੀ ਜੀ, ਖਰੜ ਦੇ ਲੋਕਾਂ ਦਾ 5 ਸਾਲਾਂ ਦਾ ਟੈਕਸ ਕਾਂਗਰਸ ਪਾਰਟੀ ਕੋਲ ਗਿਆ, ਆਮ ਆਦਮੀ ਪਾਰਟੀ ਕੋਲ ਨਹੀਂ। ਅਤੇ ਜਿੱਦਣ ਝਾੜੂ ਦੀ ਸਰਕਾਰ ਇਸ ਵਾਰੀ 2022 ਦੇ ਵਿੱਚ ਡੈਫੀਨੇਟਲੀ ਪੰਜਾਬ ਦੇ ਲੋਕ ਬਣਾਉਣਗੇ, ਇੱਕ ਇਮਾਨਦਾਰੀ ਨਾਲ ਸਰਕਾਰ ਚਲਾ ਕੇ ਵੀ ਦਿਖਾਵਾਂਗੇ। ਭਗਵੰਤ ਸਿੰਘ ਮਾਨ CM ਬਣਨ ਜਾ ਰਹੇ ਨੇ ਅਤੇ ਇੱਕ ਆਮ ਘਰ ਦਾ ਪੁੱਤ ਹੈ, ਇਮਾਨਦਾਰ ਪੁੱਤ ਆ, ਅਤੇ ਜਿਸ ਤਰੀਕੇ ਉਹਨਾਂ ਨੇ ਪੰਜਾਬ ਨੂੰ ਬਦਲਣਾ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨਾਲ ਮਿਲ ਕੇ ਉਹਨਾਂ ਦੀ ਮੋਨੀਟਰਿੰਗ ਦੇ ਨਾਲ, ਅਤੇ ਇੱਕ ਬਿਹਤਰੀਨ ਪੰਜਾਬ ਬਣਾਵਾਂਗੇ। ਸੋ ਇਸ ਟਾਈਮ ਸਾਡਾ ਮੁੱਦਾ ਇਹ ਆ ਕਿ ਸਾਰਾ ਪੰਜਾਬ ਪੁੱਛ ਰਿਹਾ ਵੀ 10 ਕਰੋੜ ਰੁਪਈਆ ਇਹਨਾਂ ਲਈ ਤਾਂ ਚਿੱਲਰ ਨੇ ਜੀ, ਜਿਹੜਾ 10 ਕਰੋੜ ਫੜਿਆ ਗਿਆ, 12 ਲੱਖ ਦੀ ਰੋਲੈਕਸ ਘੜੀ ਫੜੀ ਗਈ, ਇੱਕ ਗਰੀਬ ਬੰਦੇ ਕੋਲ 12 ਲੱਖ ਦੀ ਘੜੀ ਹੋ ਸਕਦੀ ਹੈ? ਜੇ ਇੱਕ ਸਵਾਲ ਹੈ ਕਿ ਅੱਜ ਸੁਖਸ਼ੇਰ ਸਿੰਘ ਦੁੱਲੋ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਵੱਲੋਂ ਕਿਹਾ ਕਿ ਟਾਰਗੇਟ ਕੀਤਾ ਜਾ ਰਿਹਾ ਹੈ ED ਵੱਲੋਂ ਕਿ ਇੱਕ ਦਲਿਤ ਚੈਨਲ ਨੂੰ ਟਾਰਗੇਟ ਕੀਤਾ ਜਾ ਰਿਹਾ, ਇਲੈਕਸ਼ਨ ਬਿਲਕੁਲ ਨੇੜੇ ਹੈ, ਹੋਰ ਵੀ ਕਈ 2018 ਦਾ ਇਹ ਪਰਚਾ ਹੈ, 15-20 ਨਾਂ ਨੇ, ਲੇਕਿਨ ਖਾਸ ਕਰ ਭੁਪਿੰਦਰ ਹਨੀ ਜਿਹੜਾ CM ਦਾ ਰਿਲੇਟਿਵ ਹੈ
ਉਹਦੇ ਤੇ ਇੱਕ ਟਾਰਗੇਟ ਕੀਤਾ ਗਿਆ ਜਸਟ ਇੱਕ ਜਿਹੜੀ ਪਾਰਟੀ ਦੇ ਪੋਲੀਟੀਕਲ ਪਾਰਟੀ ਉਹਨਾਂ ਲਈ ਇੱਕ ਸਿਰਫ ਸਾਜ਼ਿਸ਼ ਹੈ ਨਹੀਂ ਦੇਖੋ ਜਦੋਂ ਬੰਦਾ ਕੋਈ ਚੋਰੀ ਕਰਦਾ ਇਹਦੇ ਨਾਲ ਜਾਤੀ ਜਾਂ ਧਰਮ ਵਿਸ਼ੇਸ਼ ਦਾ ਕੀ ਲੈਣਾ ਦੇਣਾ ਈਡੀ 10 ਕਰੋੜ ਰੁਪਈਆ ਨਾਲ ਲੈ ਕੇ ਆਈ ਸੀ ਉੱਥੇ ਰੱਖਣ ਨੂੰ ਜੇ ਈਡੀ 10 ਕਰੋੜ ਰੁਪਈਆ ਉਹਨਾਂ ਦੇ ਘਰੋਂ ਮਿਲਿਆ ਤਾਂ ਹੀ ਈਡੀ ਨੇ ਬਰਾਮਦ ਕੀਤੇ ਜੇ 12 ਲੱਖ ਦੀ ਰੋਲੈਕਸ ਘੜੀ ਮਿਲੀ ਹੈ ਤਾਂ ਹੀ ਬਰਾਮਦ ਕੀਤੇ ਆ ਹੁਣ ਜੋ ਮਰਜ਼ੀ ਆ ਉਹ ਮੰਨ ਰਹੇ ਨੇ ਨਾ ਉਹ ਅੱਜ ਚਰਨਜੀਤ ਸਿੰਘ ਚੰਨੀ ਕਹਿ ਰਿਹਾ ਮੇਰੇ ਤੋਂ ਆਪਣੇ ਰਿਸ਼ਤੇਦਾਰਾਂ 'ਤੇ ਨਿਗ੍ਹਾ ਨਹੀਂ ਰੱਖੀ ਗਈ ਜੇ ਤੁਹਾਡੇ ਤੋਂ ਆਪਣੇ ਘਰ 'ਚ ਨਿਗ੍ਹਾ ਨਹੀਂ ਰੱਖੀ ਜਾ ਰਹੀ ਕਿ ਤੁਸੀਂ ਸਾਰੇ ਪੰਜਾਬ ਦੇ ਚੋਰਾਂ 'ਤੇ ਕੀ ਨਿਗ੍ਹਾ ਰੱਖੋਗੇ ਜਦੋਂ ਲੋਕਾਂ ਤੇ ਪਾਣੀ ਦੀਆਂ ਵਿਛਾੜਾਂ ਚੱਲਦੀਆਂ ਜਦੋਂ ਚੂੜਾ ਪਾ ਕੇ ਟੈਂਕੀ ਤੇ ਕੁੜੀ ਬੈਠੀ ਆ 6 ਮਹੀਨਿਆਂ ਦੀ ਬਿਨਾਂ ਨਹਾਤੇ ਧੋਤੇ ਹੁਣ ਥੱਲੇ ਉਤਰੀ ਆ ਜਦੋਂ ਟੀਚਰਾਂ ਤੇ ਡਾਂਗਾ ਮਾਰੀਆਂ ਜਾਂਦੀਆਂ ਤੋੜੀਆਂ ਜਾਂਦੀਆਂ ਅਫਸਰਾਂ ਦੁਆਰਾ ਉਹ ਸਹੀ ਹੈ ਇੱਥੇ ਚੋਰ ਸ਼ਬਦ ਕਹਿਣਾ ਗਲਤ ਹੈ ਚੋਰਾਂ ਨੂੰ ਚੋਰ ਹੀ ਕਹਾਂਗੇ ਹੋਰ ਕੀ ਕਹਾਂਗੇ ਚੋਰ ਸ਼ਬਦ ਤੇ ਬਹੁਤ ਛੋਟਾ ਸ਼ਬਦ ਆ ਜੀ ਇੱਥੇ ਸਾਰਾ ਪੰਜਾਬ ਕੁੱਟਿਆ ਇਹਨਾਂ ਨੇ ਡਾਂਗਾਂ ਨਾਲ ਧਰਨੇ ਤੇ ਬੈਠਣ ਵਾਲਿਆਂ ਦੇ ਹੱਕ ਖੋਏ ਜਾਂਦੇ ਨੇ ਮੰਗਣ ਨਹੀਂ ਦਿੱਤੇ ਜਾਂਦੇ ਲੋਕਾਂ ਉੱਤੇ ਅੱਥਰੂ ਗੈਸ ਛੱਡੇ ਜਾਂਦੇ ਨੇ 700 ਬੰਦਾ ਦਿੱਲੀ ਸ਼ਹੀਦੀਆਂ ਪਾ ਕੇ ਗਿਆ ਹੁਣ ਅਸੀਂ ਹੋਰ ਇਹਨਾਂ ਨੂੰ ਚੋਰ ਨਾ ਕਹੀਏ ਤੇ ਹੋਰ ਕੀ ਕਹੀਏ ਓਬਵੀਅਸਲੀ ਚੋਰ ਨੇ ਤੇ ਇਹ ਸ਼ਬਦ ਤੇ ਬਹੁਤ ਛੋਟੇ ਇਹਨਾਂ ਲਈ ਤਾਂ ਬਹੁਤ ਵੱਡੀਆਂ ਗੱਲਾਂ ਬੋਲਣੀਆਂ ਚਾਹੀਦੀਆਂ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਆ ਘੱਟੋ ਘੱਟ 1 ਸਾਲ ਦੇ ਵਿੱਚ ਜਿਹੜਾ ਰੇਤ ਮਾਫੀਆ ਦੇ ਵਿੱਚ 20,000 ਕਰੋੜ ਦਾ ਘਪਲਾ ਕਰਦੇ ਨੇ ਸਾਰਾ ਪੈਸਾ ਲੋਕਾਂ ਦੇ ਖਜ਼ਾਨੇ 'ਚ ਪਾ ਕੇ ਲੋਕਾਂ 'ਤੇ ਲਾਇਆ ਜਾਊਗਾ ਹਰ ਇੱਕ ਚੀਜ਼ ਸਹੂਲਤ ਦਿੱਤੀ ਜਾਊਗੀ ਕਰਪਸ਼ਨ ਬੰਦ ਕੀਤੀ ਜਾਊਗੀ ਸੋ 1 ਮਹੀਨੇ ਮਗਰੋਂ 20 ਫਰਵਰੀ ਨੂੰ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦੀ ਹਾਂ ਵੀ ਝਾੜੂ ਵਾਲਾ ਬਟਨ ਦਬਾਉਣਾ ਹੈ ਝਾੜੂ ਦੀ ਸਰਕਾਰ ਬਣਾਉਣੀ ਹੈ ਬਹੁਤ ਟਾਈਮ ਹੋ ਗਿਆ ਪਿੰਡਾਂ 'ਚ ਸ਼ਹਿਰਾਂ 'ਚ ਇੱਕ ਵੀ ਸਹੂਲਤ ਹੈ ਨਹੀਂ ਇੱਕ ਵੀ ਹਾਲੇ ਤੱਕ ਸਾਡੀਆਂ ਗਲੀਆਂ ਨਾਲੀਆਂ ਨਹੀਂ ਬਣੀਆਂ ਇਕੱਲੇ ਡੀਜ਼ਲ ਪੈਟਰੋਲ ਉੱਤੇ ਅਸੀਂ 1 ਕਰੋੜ ਰੁਪਇਆ ਟੈਕਸ ਦਿੰਦੇ ਇਕੱਲੇ ਡੀਜ਼ਲ ਪੈਟਰੋਲ 'ਤੇ 5 ਸਾਲਾਂ ਦੇ ਵਿੱਚ ਵਾਪਸ ਕੀ ਆਉਂਦਾ ਇਹਨਾਂ ਦੇ ਇੱਦਾਂ ਘਰੋਂ ਬਰਾਮਦ ਹੁੰਦੇ ਨੇ ਕੈਸ਼ ਸੋ ਸਮਝੋ ਇਸ ਚੀਜ਼ ਨੂੰ ਜੇ ਦੁਨੀਆ ਦੇ ਗਰੀਬ ਲੋਕ ਦੇਖਣੇ ਨੇ ਉਹ ਵੀ ਇਸੇ ਦੇਸ਼ 'ਚ ਨੇ ਜੇ ਅਮੀਰ ਵੇਖਣੇ ਨੇ ਉਹ ਵੀ ਇਸੇ ਦੇਸ਼ 'ਚ ਨੇ ਉਹ ਜਿਹੜੇ ਚੰਦ ਨੇ ਸੋ ਲੀਡਰ ਅਮੀਰ ਹੋ ਰਹੇ ਨੇ ਆਮ ਪਬਲਿਕ ਗਰੀਬ ਹੋ ਰਹੀ ਆ ਬੰਦਾ ਉਹ ਚਾਹੀਦਾ ਇਮਾਨਦਾਰ ਬੰਦਾ ਸਾਨੂੰ ਪੰਜਾਬ ਦੇ ਵਿੱਚ ਇਮਾਨਦਾਰ ਪਾਰਟੀ ਚਾਹੀਦੀ ਆ ਜਿਹੜੀ ਲੋਕਾਂ ਦਾ ਪੈਸਾ ਲੋਕਾਂ 'ਤੇ ਲਾਵੇ ਸੋ ਟਾਈਮ ਉਹ ਆ ਗਿਆ ਬਦਲਾਅ ਲਿਆਉਣ ਦਾ 5 ਸਾਲਾਂ ਲਈ ਆਮ ਆਦਮੀ ਪਾਰਟੀ ਦੇਖਣੀ ਹੈ ਸਾਰੇ ਪੰਜਾਬ ਨੂੰ ਮੈਂ ਬੇਨਤੀ ਕਰਦੀ ਹਾਂ ਵੀ ਬਹੁਤ ਟਾਈਮ ਹੋ ਗਿਆ ਇੱਕ ਵਾਰੀ ਲਿਆ ਕੇ ਦੇਖੋ ਨਹੀਂ ਠੀਕ ਲੱਗੂ 5 ਸਾਲਾਂ ਬਾਅਦ ਬਦਲ ਦਿਓ ਜੀ ਦੇਖੋ ਮੈਂ ਪੰਜਾਬ ਦੀ ਧੀ ਹਾਂ ਅਸੀਂ ਇਸ ਟਾਈਮ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਹੇ ਹਾਂ ਸਾਡਾ ਫੋਕਸ ਪੰਜਾਬ 'ਤੇ ਹੈ ਮੇਰੇ ਤੋਂ ਪੰਜਾਬ ਨਾਲ ਰਿਲੇਟਡ ਤੁਸੀਂ ਕੁਛ ਵੀ ਪੁੱਛ ਸਕਦੇ ਹੋ ਜੀ ਬਹੁਤ ਸ਼ੁਕਰੀਆ ਸਾਰੇ ਮੀਡੀਆ ਦਾ ਸਾਰੇ ਜਰਨਲਿਸਟ ਦਾ ਬਹੁਤ ਸ਼ੁਕਰੀਆ ਆਉਣ ਦੇ ਲਈ ਸ਼ੁਕਰੀਆ ਜੀ ਠੀਕ ਹੈ